नमस्कार, सत श्री अकाल। मैं एस्ट्रोलॉजर मनीषा कौशिक थोड़ा सारयां दा ज्योतिष दे सब तो खास ते पॉपुलर शो तुहाडे सितारे पीटीसी दे उत्ते तहे दिलों स्वागत कर दिया। अपने मेंटोर, अपने गाइड, अपने फादर एस्ट्रोलॉजर डॉक्टर प्रेम कुमार शर्मा जी दी गाइडेंस नाल मैं डिस्कस करूंगी दिन दा पंचांग ते राशिफल। सब तो पहला अज दा पंचांग। अज 4 नवंबर 2023 ते दिन है शनिवार यानी सैटरडे। कृष्ण पक्ष सप्तमी तिथि रहेगी अज सारा दिन। अज गंडमूल नहीं है, अज पंचक भी नहीं है। गल करिए राहु काल दी ते सवेर दे 9:18 तो लैके सवेर दे 10:41 तक दा समा जिहड़ा है ओह राहु काल दा है। एक होर इनऑस्पिशियस टाइम जिहनूं कि यमगंधम काल कहिंदे ने, जिहदे विच भी कोई जरूरी काम करना होवे, कोई इंपोर्टेंट डिसीजन लेना होवे, जे अवॉइड कर दिता जावे ते बेहतर हुंदा है। आ समा रहेगा दोपहर दे 1:26 तो लैके दोपहर दे 2:48 तक। हुण जे कोई जरूरी काम करना है तो दिन का शुभ समा भी पता होना चाहिए, उही दस रही हाँ, जरूर नोट करना है। सब तो शुभ समा जड़ा है वह रहेगा अज दोपहर के 2:54 तो लैके शाम के 4:15 तक। हुण गल करांगे राशिफल। एरीज यानी मेष राशि वाले वास्ते सब तो पहला सितारे हिदायत दे रहे हैं। जेडे लोगों बाहरला खाना या जंक फूड जड़ा है बहुत ज़्यादा पसंद है, तुहानूं अपनी सेहत का खास ध्यान दे के चलना है। कितना कितने वेट गेन वाली टेंडेंसीज जिहड़ियां ने ना वो वापस आ सकदियां ने। बैंक बैलेंस किवें वधाया जावे, अज बह के किसी नाल मुलाकात करके जिहड़ा है रिसर्च की जा सकती है, R&D की जा सकती है, ताकि आने वाले समय च जिहड़ा है उन्हों अप्लाई भी किया जाए। बच्चों वालों कोई ना कोई खुशखबरी सुनने मिल सकती है। अज कोई ना कोई अचीवमेंट वाला दिन भी नज़र आते हैं जिहड़े लोगों का अज का दिन वर्किंग है। तुम अपने सीनियर्स के फेवरेट बन सकते हो। ओवरऑल गल करिए फैमिली फ्रेंड की, तो दिन जिहड़ा है वो एक्साइटमेंट भरिया नज़र आ रहा है। अज लक्की नंबर तुहाडा रहेगा 2, लक्की कलर रहेगा वाइट। तो तुसी उपाय की करना है, गऊ नूं रोटी दे उत्ते दही ते नाल गुड़ रख के जे पाया जावे तो दिन होर भी खास बन सकता है। टॉरस यानी वृषभ राशि वालों वास्ते सितारे कहिंदे ने कि अज थोड़ा जाना लो प्रोफाइल होकर चलना है, सब दी सुननी है। क्योंकि कई बार की हुंदा है कि आपां अपना ओपीनियन जदों शेयर करने अपना पक्ष किसे वल रखना चाहिए तो सामने वाले का पक्ष नहीं समझ पाते। इस करके अज जे लोगों की सुनने की कोशिश करिए तो कितने कितने रिश्तों भी जिहड़ा है वह मधुरता आएगी, मिठास बनेगी। तो नाल जिहड़े काम पिछे इन्नी ज़्यादा मेहनत की जा सकती है ना, वह काम कंपैरेटिवली जल्दी हो सकता है। अज तुहाडे कोई ड्रीम जॉब जिहड़ा है तो कईआं नूं मिलन दे चांसिस नज़र आ रहे हैं। किसी इंटरव्यू वास्ते कॉल आ सकती है, कितें ऑलरेडी इंटरव्यू दिता होया सी उत्थों ऑफर लैटर रिलीज़ हो सकता है। ट्रैवल वास्ते भी रस्ते खुलते हुए हुण नज़र आ रहे हैं। अज लक्की नंबर तुहाडा रहेगा 22, लक्की कलर रहेगा पर्पल। तो तुसीं उपाय की करना है, मुमकिन होवे तो किसी भी ब्लाइंड स्कूल च जे फ्लेवर्ड मिल्क वंडिया जावे तो दिन होर भी खास बन सकता है। जेमिनी यानी मिथुन राशि वालों वास्ते अज खुशियां भरा दिन रहेगा। तुसी अपने करीबी लोगों नाल, अपनी फैमिली वाले नाल कोई ना कोई चंगे मोमेंट्स जिहड़े हैं शेयर करोगे, खुशियां जिहड़ियां ने वह वध सकदियां ने। अज कितें ना कितें स्पिरिचुअल जर्नी च भी लोग जिहड़े है अगे वधदे हुए नज़र आ रहे हैं। कोई चैलेंजेस तुहानूं आ भी रहे सीगे ते हुण कंपैरेटिवली वो चैलेंजेस जिहड़े है दूर होणगे ते तुसी अपने स्पिरिचुअल जर्नी च अगे वध पाओगे। प्रॉपर्टी वास्ते कोई मकान या कोई जमीन तुसी खरीदना चाह रहे सी तो उहदे वास्ते दिन अज चंगा नज़र आ रहा है। ते नाल जिहड़े लोग सिंगल्स ने मनपसंद लाइफ पार्टनर लभण च भी अज तुसी सक्षम होवोगे। अज लक्की नंबर तुहाडा रहेगा 8, लक्की कलर रहेगा मजेंटा। तो तुसी उपाय की करना है, 10 साल तो छोटी कंजक नूं जे लाल ते हरे रंग दी चूड़ियां पवा के पैर छू के आशीर्वाद ले लिता जावे ते दिन होर भी वधिया बन सकदा है। कैंसर यानी कर्क राशि वालों वास्ते सितारे कहिंदे ने कि वर्क प्लेस दे उत्ते अज तुहाडे जिहड़ा है वह मान सम्मान वधेगा, इन्फ्लुएंस जिहड़ा है तुहाडा वधेगा। तुहाडे कोलों लोक जिहड़े है आइडियाज़ लैण वास्ते भी तुहानूं अप्रोच कर सकदे ने। अज कई लोगों वास्ते करियर संबंधित ही जे गल करिए ते कोई वड्डा डिसीजन लैण वाला दिन नज़र आ रहा है। जे तुसी जॉब चो अपना छड्ड के काम जिहड़ा है कुछ अपना शुरू करना चाह रहे हो तो उहदे वास्ते होवे, जॉब चेंज करन वास्ते होवे या फिर किते मूव करन वास्ते होवे, कोई ना कोई वड्डा डिसीजन अज तुहानूं लैणा पै सकदा जिहड़ा कि शुरुआती दौर च जिहड़ा है परेशानी वाला दिसे या औखा लग रहा होवे लैणा, बट अल्टीमेटली तुहाडी बेहतरी वास्ते उह रहेगा। अज जिहड़ा है तुहाडी क्रिएटिविटी की तारीफ होएगी होम मेकरस वास्ते या फिर जिहड़े लोग इंटीरियर डिजाइनिंग नाल या क्रिएटिव फील्ड्स नाल ताल्लुक रखते हैं, अज का दिन काफ़ी खास रहेगा। अज लक्की नंबर तुहाडा रहेगा 1, लक्की कलर रहेगा पिंक। तो तुसी उपाय की करना है, किसी भी धर्म स्थल के उत्ते जे अपनी श्रद्धा अनुसार आटा ते दाल जाके दे दी जावे तो दिन होर भी खास बन सकता है।
ਲੀਓ ਯਾਨੀ ਸਿੰਘ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਅੱਜ ਜਿਹੜਾ ਹੈ ਆਪਣੇ ਵਰਕ ਫਰੰਟ ਨੂੰ ਕਿਤੇ ਵੀ ਹਲਕਾ ਲੈ ਕੇ ਨਹੀਂ ਚੱਲਣਾ। ਤੁਹਾਡੇ ਬੌਸ ਦੀ ਜਿਹੜੀਆਂ ਵੀ ਐਕਸਪੈਕਟੇਸ਼ਨਸ ਨੇ ਕੰਮ ਉਹਨਾਂ ਨੂੰ ਜਿਸ ਹਿਸਾਬ ਨਾਲ ਚਾਹੀਦਾ ਇੱਕ ਵਾਰ ਉਹਨਾਂ ਨਾਲ ਗੱਲਬਾਤ ਕਰਨੀ ਜ਼ਰੂਰੀ ਹੋਏਗੀ, ਬਜਾਏ ਕਿ ਆਪਣੀ ਮਰਜ਼ੀ ਨਾਲ ਜੇ ਕੰਮ ਸਬਮਿਟ ਕੀਤਾ ਤਾਂ ਕਿਤੇ ਨਾ ਕਿਤੇ ਦੁਬਾਰਾ ਕੰਮ ਕਰਨ ਦੀ ਵੀ ਟੈਂਡੈਂਸੀ ਨਜ਼ਰ ਆ ਰਹੀ ਹੈ। ਸਿਹਤ ਦੇ ਮਾਮਲੇ 'ਚ ਅੱਜ ਤੁਸੀਂ ਜੋ ਵੀ ਡਿਸੀਜਨ ਲਓਗੇ ਤੁਹਾਡੇ ਵਾਸਤੇ ਫਾਇਦੇਮੰਦ ਰਹੇਗਾ। ਪਾਰਟਨਰ ਦੇ ਮੂਡ ਸਵਿੰਗਸ ਨੂੰ ਝੇਲਣਾ ਪੈ ਸਕਦਾ, ਇਸ ਕਰਕੇ ਘਰ ਪਰਿਵਾਰ 'ਚ ਸੁੱਖ ਸ਼ਾਂਤੀ ਬਣਾ ਕੇ ਰੱਖਣ ਵਾਸਤੇ ਥੋੜ੍ਹਾ ਜਿਹਾ ਲੋਅ ਪ੍ਰੋਫਾਈਲ ਹੋ ਕੇ ਚੱਲਣ 'ਚ ਸਮਝਦਾਰੀ ਰਹੇਗੀ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 11, ਲੱਕੀ ਕਲਰ ਰਹੇਗਾ ਔਰੇਂਜ। ਅਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਵੀ ਜ਼ਰੂਰਤਮੰਦ ਸ਼ਖਸ ਨੂੰ ਜੇ ਗਰਮ ਕੱਪੜਿਆਂ ਦਾ ਅੱਜ ਦਾਨ ਦਿੱਤਾ ਜਾਵੇ ਤਾਂ ਦਿਨ ਹੋਰ ਵੀ ਖਾਸ ਬਣ ਸਕਦਾ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਵਾਸਤੇ ਵਕੇਸ਼ਨ ਵਾਸਤੇ ਹੋਲੀਡੇ ਪਲਾਨ ਕਰਨ ਵਾਸਤੇ ਦਿਨ ਅੱਜ ਬੇਹੱਦ ਖਾਸ ਨਜ਼ਰ ਆ ਰਿਹਾ। ਅੱਜ ਜਿਹੜਾ ਹੈ ਹੋਮ ਮੇਕਰਸ ਨੂੰ ਆਪਣੇ ਹੋਮ ਮੈਨੇਜਮੈਂਟ ਵਾਸਤੇ ਕਿਤੇ ਕਿਸੇ ਨਾ ਕਿਸੇ ਦੀ ਹੈਲਪ ਲੈਣੀ ਪੈ ਸਕਦੀ ਹੈ। ਅਚਾਨਕ ਜਿਹੜਾ ਹੈ ਰਿਸ਼ਤੇਦਾਰਾਂ ਦਾ ਆਉਣਾ ਜਾਣਾ ਲੱਗਿਆ ਰਹਿ ਸਕਦਾ, ਕੋਈ ਗੈਟ ਟੂਗੈਦਰ ਜਿਹੜੀ ਹੈ ਉਹ ਇੰਸਟੈਂਟਲੀ ਇੰਪਰੋਮਟੂ ਪਲਾਨ ਕੀਤੀ ਜਾ ਸਕਦੀ ਹੈ। ਜੇ ਅੱਜ ਤੁਹਾਡਾ ਵਰਕਿੰਗ ਹੈ, ਜੇ ਤਾਂ ਛੁੱਟੀ ਹੈ ਤਾਂ ਕੋਈ ਗੱਲ ਨਹੀਂ, ਜੇ ਵਰਕਿੰਗ ਹੈਗਾ ਤਾਂ ਫਿਰ ਕਿਤੇ ਨਾ ਕਿਤੇ ਕੁਛ ਚੈਲੇਂਜਸ ਦਾ ਸਾਹਮਣਾ ਵੀ ਕਰਨਾ ਪੈ ਸਕਦਾ। ਇਸ ਕਰਕੇ ਠੰਡੇ ਦਿਮਾਗ ਨਾਲ ਕੋਈ ਵੀ ਡਿਸੀਜਨ ਅੱਜ ਲੈਣਾ ਹੈ ਤਾਂ ਤੁਹਾਨੂੰ ਲੈਣਾ ਚਾਹੀਦਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 3, ਲੱਕੀ ਕਲਰ ਰਹੇਗਾ ਕ੍ਰੀਮ। ਅਤੇ ਤੁਸੀਂ ਉਪਾਅ ਕੀ ਕਰਨਾ, ਪੀਲੇ ਰੰਗ ਦਾ ਰੁਮਾਲਾ ਜੇ ਸਪੈਸ਼ਲੀ ਗੁਰਦੁਆਰਾ ਸਾਹਿਬ ਜਾ ਕੇ ਚੜਾਇਆ ਜਾਵੇ ਤਾਂ ਦਿਨ ਹੋਰ ਵੀ ਖਾਸ ਬਣ ਸਕਦਾ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਓਵਰਆਲ ਹੈਲਥ ਫਰੰਟ ਅੱਜ ਚੰਗਾ ਰਹੇਗਾ, ਤੁਸੀਂ ਕਾਫੀ ਫਿੱਟ ਅਤੇ ਐਨਰਜੈਟਿਕ ਮਹਿਸੂਸ ਕਰੋਗੇ। ਵੱਡੇ ਰਿਸਕ ਤੁਸੀਂ ਹੁਣ ਲੈ ਸਕਦੇ ਹੋ, ਓਵਰਆਲ ਫਾਈਨੈਂਸ਼ੀਅਲੀ ਹੋਵੇ ਜਾਂ ਪ੍ਰੋਫੈਸ਼ਨਲੀ ਹੋਵੇ, ਦਿਨ ਜਿਹੜਾ ਹੈ ਤੁਹਾਡੇ ਫੇਵਰ 'ਚ ਨਜ਼ਰ ਆ ਰਿਹਾ ਹੈ। ਅੱਜ ਕਪਲਸ 'ਚ ਵੀ ਆਪਸੀ ਕੋਆਰਡੀਨੇਸ਼ਨ ਜਿਹੜਾ ਹੈ ਇੰਪਰੂਵ ਹੋਏਗਾ, ਤੁਸੀਂ ਇੱਕ ਦੂਜੇ ਵਾਸਤੇ ਕਾਫੀ ਹੈਲਪਫੁਲ ਸਾਬਿਤ ਹੋਵੋਗੇ। ਅਤੇ ਪ੍ਰੋਪਰਟੀ 'ਚ ਇਨਵੈਸਟ ਕਰਨਾ ਚਾਹ ਰਹੇ ਸੀ ਤਾਂ ਦਿਨ ਚੰਗਾ ਹੈ, ਤੁਸੀਂ ਬੇਝਿਜਕ ਹੋ ਕੇ ਅੱਗੇ ਵੱਧ ਸਕਦੇ ਹੋ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 9, ਲੱਕੀ ਕਲਰ ਰਹੇਗਾ ਬਰਾਊਨ। ਅਤੇ ਤੁਸੀਂ ਉਪਾਅ ਕੀ ਕਰਨਾ, ਆਪਣੇ ਰਾਈਟ ਹੈਂਡ ਵਿੱਚ ਜੇ ਹਰੇ ਰੰਗ ਦਾ ਧਾਗਾ ਜਾਂ ਹਰੇ ਰੰਗ ਦਾ ਰਿਸਟ ਬੈਂਡ ਜਾਂ ਫਿਰ ਫੀਮੇਲ ਲੇਡੀਜ਼ ਜਿਹੜੀਆਂ ਨੇ ਉਹ ਹਰੇ ਰੰਗ ਦੀ ਜੇ ਚੂੜੀ ਵੀ ਪਾ ਸਕਦੇ ਹੈ, ਦਿਨ ਚੰਗਾ ਰਹੇਗਾ। ਸਕੋਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਲਵ ਫਰੰਟ ਦੇ ਉੱਤੇ ਜਾਂ ਫਿਰ ਤੁਹਾਡੇ ਮੈਰਿਟਲ ਫਰੰਟ ਦੇ ਉੱਤੇ ਤੁਹਾਨੂੰ ਆਪਣੇ ਸਪਾਊਸ ਕੋਲੋਂ ਹੁਣ ਸਪੋਰਟ ਦੀ ਜ਼ਰੂਰਤ ਪਏਗੀ। ਇਸ ਕਰਕੇ ਕੋਈ ਮਨਮੁਟਾਵ ਚੱਲ ਵੀ ਰਿਹਾ, ਕਿਸੇ ਗੱਲ ਪਿੱਛੇ ਜਿਹੜਾ ਹੈ ਤਾਂ ਤੁਹਾਡਾ ਡਿਫਰੈਂਸ ਆਫ ਓਪੀਨੀਅਨ ਚੱਲ ਰਿਹਾ ਸੀ ਅਤੇ ਸਾਰੀ ਗੱਲਾਂ ਨੂੰ ਹੁਣ ਇੱਕ ਪਾਸੇ ਰੱਖ ਕੇ ਚੀਜ਼ਾਂ ਨੂੰ ਆਪਣੇ ਰਿਲੇਸ਼ਨਸ਼ਿਪ ਨੂੰ ਬਿਹਤਰ ਕਰਨ ਵਾਸਤੇ ਫੋਕਸ ਕਰਨਾ ਚਾਹੀਦਾ। ਸਿਹਤ ਜਿਹੜੀ ਹੈ ਉਹ ਓਵਰਆਲ ਫਿਜ਼ੀਕਲੀ ਤਾਂ ਠੀਕ ਰਹੇਗੀ, ਬਟ ਕਿਤੇ ਨਾ ਕਿਤੇ ਇਮੋਸ਼ਨਲੀ ਜਾਂ ਮੈਂਟਲੀ ਤੁਸੀਂ ਥੋੜ੍ਹਾ ਜਿਹਾ ਅਪਸੈਟ ਮਹਿਸੂਸ ਕਰ ਸਕਦੇ ਹੋ। ਇਸ ਕਰਕੇ ਕੋਸ਼ਿਸ਼ ਕਰੋ ਕਿ ਇਹੋ ਜਿਹੇ ਲੋਕਾਂ ਨਾਲ ਮੁਲਾਕਾਤ ਕੀਤੀ ਜਾਵੇ ਜਾਂ ਇਹੋ ਜਿਹੀ ਜਗ੍ਹਾ ਜਿਹੜਾ ਹੈ ਉਹ ਵਿਜ਼ਿਟ ਕੀਤਾ ਜਾਵੇ ਜਿੱਥੇ ਕਿ ਤੁਹਾਨੂੰ ਮਨ ਦੀ ਜਿਹੜੀ ਖੁਸ਼ੀ ਹੈ ਉਹ ਮਿਲਣੀ ਸ਼ੁਰੂ ਹੋਵੇ। ਅੱਜ ਫੋਕਸ 'ਚ ਕਮੀ ਆ ਸਕਦੀ ਹੈ ਸਟੂਡੈਂਟਸ ਦੀ, ਇਸ ਕਰਕੇ ਕਿਸੇ ਵੀ ਇਗਜ਼ਾਮ 'ਚ ਤੁਸੀਂ ਜੇ ਅਪੀਅਰ ਕਰ ਰਹੇ ਹੋ ਜਾਂ ਕੋਈ ਮੌਕ ਟੈਸਟ ਤੁਸੀਂ ਅਪੀਅਰ ਕਰ ਰਹੇ ਹੋ ਤਾਂ ਆਪਣੀ ਪੂਰੀ ਅਟੈਨਸ਼ਨ ਉੱਥੇ ਲਗਾ ਦੇਣੀ ਹੈ। ਇੱਕ ਵਾਰ ਨਹੀਂ, ਕਈ ਵਾਰ ਪੇਪਰ ਨੂੰ ਜਿਹੜਾ ਹੈ ਉਹ ਸਕੈਨ ਕਰਨ ਤੋਂ ਬਾਅਦ ਹੀ ਸਬਮਿਟ ਕਰਨਾ ਹੈ। ਕੋਈ ਪ੍ਰੋਜੈਕਟ ਦੇ ਉੱਤੇ ਤੁਸੀਂ ਡੈਡਲਾਈਨ ਦੇ ਉੱਤੇ ਕੰਮ ਕਰ ਰਹੀ ਸੀ ਤਾਂ ਦੇਰੀ ਹੋ ਸਕਦੀ ਹੈ, ਪਹਿਲਾਂ ਹੀ ਆਪਣੇ ਕਲਾਇੰਟ ਨੂੰ ਜਾਂ ਆਪਣੇ ਸੀਨੀਅਰਸ ਨੂੰ ਇਨਫੋਰਮ ਕਰਕੇ ਚੱਲਣ 'ਚ ਸਮਝਦਾਰੀ ਰਹੇਗੀ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 17, ਲੱਕੀ ਕਲਰ ਰਹੇਗਾ ਬਲੂ। ਅਤੇ ਤੁਸੀਂ ਉਪਾਅ ਕੀ ਕਰਨਾ, ਇੱਕ ਵਾਰ ਇੱਕ ਦਾ ਚਾਂਦੀ ਦਾ ਚਕੋਰ ਟੁਕੜਾ ਤੁਸੀਂ ਸਾਰਾ ਦਿਨ ਆਪਣੇ ਕੋਲ ਰੱਖਣਾ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਲਾਈਫ ਸਟਾਈਲ 'ਚ ਇੰਪਰੂਵਮੈਂਟ ਹੋਣ ਦੇ ਚਾਂਸਿਸ ਨਜ਼ਰ ਆ ਰਹੇ ਨੇ, ਅਤੇ ਜੇ ਸਿਹਤ ਹੋਰ ਵਧੀਆ ਕਰਨੀ ਹੈ ਨਾ ਤਾਂ ਕੁਛ ਹੋਰ ਚੇਂਜਸ ਨਾਲ ਜ਼ਰੂਰ ਐਡ ਕਰਨੇ ਚਾਹੀਦੇ ਨੇ। ਅੱਜ ਇਨਕਮ ਨੂੰ ਕਿਵੇਂ ਵਧਾਇਆ ਜਾਵੇ, ਸੇਵਿੰਗਸ ਨੂੰ ਕਿਵੇਂ ਵਧਾਇਆ ਜਾਵੇ, ਇਹ ਸਾਰੀ ਚੀਜ਼ਾਂ ਵਾਸਤੇ ਹੋਮਵਰਕ ਕਰਨ ਵਾਸਤੇ ਦਿਨ ਚੰਗਾ ਨਜ਼ਰ ਆ ਰਿਹਾ। ਮੈਰਿਡ ਲਾਈਫ ਜਿਹੜੀ ਹੈ ਓਵਰਆਲ ਸੰਤੁਸ਼ਟ ਰਹੇਗੀ। ਕਿਤੇ ਨਾ ਕਿਤੇ ਵਰਕ ਪਲੇਸ ਦੇ ਉੱਤੇ ਕੁਛ ਚੀਜ਼ਾਂ ਹੋ ਸਕਦੀਆਂ ਤੁਹਾਡੇ ਪਲਾਨ ਦੇ ਅਕੋਰਡਿੰਗਲੀ ਨਾ ਮੂਵ ਕਰਨ, ਬਟ ਕੋਈ ਗੱਲ ਨਹੀਂ, ਕੰਪਰੋਮਾਈਜ਼ ਕਰਨ 'ਚ ਅੱਜ ਸਮਝਦਾਰੀ ਰਹੇਗੀ, ਕਿਉਂਕਿ ਅਲਟੀਮੇਟਲੀ ਚੀਜ਼ਾਂ ਤੁਹਾਡੇ ਫੇਵਰ 'ਚ ਜ਼ਰੂਰ ਆਉਣਗੀਆਂ। ਅੱਜ ਦਾ ਸਮਾਂ ਜਿਹੜਾ ਹੈ ਥੋੜ੍ਹਾ ਜਿਹਾ ਪਰੇਸ਼ਾਨੀ ਵਾਲਾ ਹੈਗਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 22, ਲੱਕੀ ਕਲਰ ਰਹੇਗਾ ਵਾਈਟ। ਅਤੇ ਤੁਸੀਂ ਉਪਾਅ ਕੀ ਕਰਨਾ, ਗਊ ਨੂੰ 200 ਗ੍ਰਾਮ ਗੁੜ ਖਵਾਉਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਕੈਪਰੀਕੋਨ ਯਾਨੀ ਮਕਰ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਜਿਹੜਾ ਹੈ ਉਹ ਕਰੀਅਰ ਫਰੰਟ 'ਤੇ ਅਪਸ ਐਂਡ ਡਾਊਨਸ ਵਾਲਾ ਹੈਗਾ। ਇਸ ਕਰਕੇ ਬਹੁਤ ਜ਼ਿਆਦਾ ਹਾਈ ਐਕਸਪੈਕਟੇਸ਼ਨ ਜਾਂ ਹਾਈ ਹੋਪਸ ਰੱਖ ਕੇ ਨਹੀਂ ਚੱਲਣੀਆਂ ਚਾਹੀਦੀਆਂ। ਤੁਹਾਨੂੰ ਆਪਣੇ ਜਿਹੜੇ ਤੁਹਾਡੇ ਸ਼ੁਭ ਚਿੰਤਕ ਨੇ, ਵੈਲ ਵਿਸ਼ਰਸ ਨੇ, ਉਹਨਾਂ ਵੱਲੋਂ ਚੰਗੇ ਸ਼ਬਦ ਸੁਣਨ ਨੂੰ ਮਿਲਣਗੇ, ਤਾਰੀਫ ਤੁਹਾਡੀ ਹੋ ਸਕਦੀ ਹੈ। ਕਿਸੇ ਘਰੇਲੂ ਡਿਸੀਜਨ ਨੂੰ ਲੈ ਕੇ ਵੀ ਆਪਸੀ ਮਤਭੇਦ ਹੋਣ ਦੇ ਚਾਂਸਿਸ ਨਜ਼ਰ ਆ ਰਹੇ ਨੇ। ਜੇ ਡਿਫਰੈਂਸ ਆਫ ਓਪੀਨੀਅਨ ਹੈਗਾ ਵੀ ਤਾਂ ਅੱਜ ਸਭ ਦਾ ਪੱਖ ਸੁਣਨਾ ਜਿਹੜਾ ਹੈ ਜ਼ਰੂਰੀ ਹੋਏਗਾ। ਜ਼ਰੂਰੀ ਨਹੀਂ ਕਿ ਸਿਰਫ ਤੁਹਾਡੀ ਗੱਲ ਹੀ ਸਹੀ ਹੋਵੇ, ਹੋ ਸਕਦਾ ਹੈ ਔਰ ਸਾਹਮਣੇ ਵਾਲੇ ਦਾ ਆਈਡੀਆ ਜਿਹੜਾ ਹੈ ਉਹ ਹੋਰ ਵੀ ਜ਼ਿਆਦਾ ਫਰੂਟਫੁੱਲ ਹੋਵੇ। ਅੱਜ ਜਿਹੜਾ ਹੈ ਤੁਹਾਨੂੰ ਆਪਣੇ ਲਾਈਫ ਪਾਰਟਨਰ, ਤੁਹਾਡੇ ਲਾਈਫ ਪਾਰਟਨਰ ਨੂੰ ਵੀ ਤੁਹਾਡੇ ਸਪੋਰਟ ਦੀ ਜ਼ਰੂਰਤ ਪੈ ਸਕਦੀ ਹੈ। ਇਸ ਕਰਕੇ ਕੋਸ਼ਿਸ਼ ਕਰਨਾ ਹੈ ਕਿ ਥੋੜ੍ਹੀ ਜਿਹੀ ਆਪਣੀ ਅਵੇਲੇਬਿਲਿਟੀ ਘਰ 'ਚ ਹੋਰ ਵਧਾ ਲੈਣੀ।
ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 18, ਲੱਕੀ ਕਲਰ ਰਹੇਗਾ ਬਰਾਊਨ, ਤੇ ਤੁਸੀਂ ਉਪਾਅ ਕੀ ਕਰਨਾ ਹੈ? ਜਿੰਨਾ ਮੁਮਕਿਨ ਹੋਵੇ ਜ਼ਰੂਰਤਮੰਦ ਲੋਕਾਂ 'ਚ ਲਾਲ ਰੰਗ ਦੀ ਚੀਜ਼ਾਂ ਦਾ ਅੱਜ ਤੁਸੀਂ ਦਾਨ ਦੇਣਾ। ਲਾਲ ਕੱਪੜੇ ਹੋ ਸਕਦੇ ਨੇ, ਲਾਲ ਫਰੂਟਸ ਹੋ ਸਕਦੇ ਨੇ, ਲਾਲ ਰੰਗ ਦਾ ਕੱਪੜਾ ਜਿਹੜਾ ਹੈ, ਕੋਈ ਮਿਠਾਈ ਵੀ ਹੋ ਸਕਦੀ। ਐਕੁਏਰੀਅਸ ਯਾਨੀ ਕੁੰਭ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਅੱਜ ਜਿਹੜਾ ਹੈ ਆਪਣੇ ਰੂਟੀਨ ਵਿੱਚ ਐਕਸਰਸਾਈਜ਼ ਨੂੰ ਸ਼ਾਮਿਲ ਕਰਨਾ ਜ਼ਰੂਰੀ ਹੋਏਗਾ। ਆਲਸ ਨੂੰ ਜਿੰਨਾ ਤਿਆਗਾਂਗੇ ਅਤੇ ਫਿਜ਼ੀਕਲੀ ਓਨਾ ਹੀ ਬੈਨੀਫਿਟ ਵੀ ਕਰਾਂਗੇ। ਅੱਜ ਆਪਣੇ ਲਾਈਫ ਪਾਰਟਨਰ ਦੀ ਕੋਈ ਸਲਾਹ ਵੀ ਤੁਹਾਨੂੰ ਅਣਦੇਖੀ ਨਹੀਂ ਕਰਨੀ ਚਾਹੀਦੀ, ਸੁਣੋ ਜ਼ਰਾ ਸਭ ਦੀ ਅਤੇ ਨਾਲ ਤਸੱਲੀ ਨਾਲ ਜਿਹੜੀ ਹੈ ਸੁਣਨੀ ਚਾਹੀਦੀ ਹੈ। ਪ੍ਰੋਪਰਟੀ ਡੀਲਸ 'ਚ ਮੁਨਾਫਾ ਹੋਣ ਦੇ ਚਾਂਸਿਸ ਨਜ਼ਰ ਆ ਰਹੇ ਨੇ। ਜਿਨ੍ਹਾਂ ਦਾ ਟਰੈਵਲ ਤੋਂ ਜੁੜਿਆ ਹੋਇਆ ਕੋਈ ਕੰਮ ਹੈ, ਟਰਾਂਸਪੋਰਟ ਤੋਂ ਜੁੜਿਆ ਹੋਇਆ ਕੰਮ ਹੈ, ਅੱਜ ਦਾ ਦਿਨ ਤੁਹਾਡੇ ਵਾਸਤੇ ਵੀ ਕਾਫੀ ਲੱਕੀ ਰਹੇਗਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 4, ਲੱਕੀ ਕਲਰ ਰਹੇਗਾ ਗੋਲਡਨ, ਅਤੇ ਤੁਸੀਂ ਉਪਾਅ ਕੀ ਕਰਨਾ? ਕਾਲੇ ਕੁੱਤੇ ਨੂੰ ਜੇ ਦੁੱਧ 'ਚ ਬਿਸਕਿਟ ਪਾਏ ਜਾਣ ਤਾਂ ਦਿਨ ਜਿਹੜਾ ਹੈ ਕਾਫੀ ਖਾਸ ਬਣ ਸਕਦਾ। ਸਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਹੈਲਥ ਨੂੰ ਲੈ ਕੇ ਕੋਈ ਵੀ ਲਾਪਰਵਾਹੀ ਚੰਗੀ ਨਹੀਂ ਹੋਵੇਗੀ। ਜੇ ਤੁਹਾਡੀ ਹੈਲਥ ਅੱਜ ਅਟੈਨਸ਼ਨ ਮੰਗਦੀ ਹੈ ਤਾਂ ਉਹ ਸਾਰਾ ਅਟੈਨਸ਼ਨ ਦੇਣ 'ਚ ਬਾਕੀ ਸਾਰੇ ਕੰਮ ਹੋ ਜਾਣਗੇ, ਪਰ ਉਹ ਤੁਹਾਡੀ ਅਟੈਨਸ਼ਨ ਜਿਹੜੀ ਹੈ ਉਹ ਉੱਥੇ ਜ਼ਰੂਰ ਜਾਣੀ ਚਾਹੀਦੀ ਹੈ। ਅੱਜ ਤੁਹਾਨੂੰ ਆਪਣੇ ਲਾਈਫ ਪਾਰਟਨਰ ਦਾ ਸਹਿਯੋਗ ਵੀ ਮਿਲੇਗਾ ਅਤੇ ਨਾਲ ਨਾਲ ਫੈਮਿਲੀ ਨਾਲ ਕਿਤੇ ਨਾ ਕਿਤੇ ਆਊਟਿੰਗ ਦੀ ਪਲੈਨਿੰਗ ਵੀ ਕੀਤੀ ਜਾ ਸਕਦੀ ਹੈ। ਸਿਰਫ ਆਈਡੀਆ ਨਹੀਂ ਬਲਕਿ ਅੱਜ ਦਾ ਦਿਨ ਜਿਹੜਾ ਹੈ ਐਕਸ਼ਨ ਓਰੀਐਂਟਡ ਹੋਏਗਾ, ਇਸ ਕਰਕੇ ਥੋੜ੍ਹਾ ਜਿਹਾ ਜਿਹੜਾ ਹੈ ਸੂਝਬੂਝ ਨਾਲ ਤੁਹਾਨੂੰ ਅੱਗੇ ਵਧਣਾ ਚਾਹੀਦਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 6, ਲੱਕੀ ਕਲਰ ਰਹੇਗਾ ਗ੍ਰੀਨ, ਅਤੇ ਤੁਸੀਂ ਉਪਾਅ ਕੀ ਕਰਨਾ? ਸ਼੍ਰੀ ਚੌਪਾਈ ਸਾਹਿਬ ਦਾ ਪਾਠ ਕਰਨਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਹੁਣ ਸਮਾਂ ਹੋ ਚੱਲਿਆ ਤੁਹਾਡੇ ਕੋਲੋਂ ਇਜਾਜ਼ਤ ਲੈਣ ਦਾ, ਬਟ ਇਸ ਵਾਅਦੇ ਨਾਲ ਕਿ ਕੱਲ੍ਹ ਫਿਰ ਮੁਲਾਕਾਤ ਹੋਏਗੀ, ਫਿਰ ਗੱਲ ਕਰਾਂਗੇ ਆਪਾਂ ਦਿਨ ਦੇ ਰਾਸ਼ੀਫਲ ਅਤੇ ਪੰਚਾਂਗ ਦੀ। ਉਦਾਂ ਹੀ ਮੈਨੂੰ ਯਾਨੀ ਐਸਟ੍ਰੋਲੋਜਰ ਮਨੀਸ਼ਾ ਕੌਸ਼ਿਕ ਨੂੰ ਦਿਓ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ।